परतक गुरु निस्तारे तू सुल्तान कहा हो बिया तेरी कवन बड़ाई जो शतर तख्त मालक गुरु ग्रंथ साहिब जी महाराज जी दी पावन हजूरी अंदर जुड़ बैठी साध संगत जी गुरु बख्शी फतेह नाल सांझ पाओ। वाहेगुरु जी का खालसा वाहेगुरु जी की फतेह। आप जी पहला हजूरी कीर्तनी जथे पासो शब्द श्रवण कर रहे सी, मछली जाल ना जानिया सर खारा सगा। भावे के गुरु साहब जी की जिहड़ी बाणी है ये मैं इवें कहांगा, जिहड़ा बंदा जगियासू है, जिहड़ा मनुख जगियासू है उन्नू गंभीर कर दिंदी है, उन्हों सोचण वास्ते मजबूर कर दिंदी है। हाँ, वो गल वक्री है जेड़ा मनुख समाजिक तौर ते बेपरवाह है वह कदे गंभीर नहीं हुंदा। जेहड़े मनुख ने घर दे विच धन कित्थों आ रहे है, किवें जा रहे है, किन्ना आया आएगा, कित्थों उड़ाई जा रहे हैं पैसे नूं, वह गंभीर नहीं, उन्हूं वड्डी तो वड्डी सट भी गंभीर नहीं कर सकती। पर जे मनुख थोड़ा जा सोचण वाला है, थोड़ी जी सोच है मनुख दे अंदर, उन्हूं छोटी तो छोटी गल भी गंभीर होने वास्ते मजबूर कर दिंदी है। सो गुरबाणी का वह तीर है जिवें भगत साहब जी ने कहा, क्योंकि जेड़े भगत ने जेड़ा मनुख पहला जगियासू बनया उन्हें गुरु का एक ही शब्द सुनिया, वो कह लगा कबीर सतगुर सूरमे बाया बाण जो एक। जदों मनुख आम कहता होएगा मैं गुरुद्वारे गया, गुरुद्वारे जदों हुक्मनामा आया मैं हुक्मनामा सुनिया, वो हुक्मनामे ने मैनू उठण जोगा नहीं छड्डिया। जिवें आपां किसी दे घर जाईगा उहदे घर गया उहने ऐसी गल कही मैनू उठण जोगा नहीं छड्डिया। ये शब्द का अर्थ इवें निकलेगा भी मैं थोड़ा जिहा जिहड़े मनुख नूं समाजिक तौर ते इज्जत बेचती दा नहीं, उहनूं कोई भी गल तुसीं कह लवो वो कदे भी इस चीज नूं महसूस नहीं करता। और दुनिया दे विच हर चीज है ही महसूस करन वाली। इज्जत की है? महसूस है। बेइज्जती की है? महसूस करना है। महसूस करोगे तो इज्जत है, महसूस करोगे तो बेइज्जती है। महसूस ना करो ना इज्जत है ना बेइज्जती है। मैं एक गल दृढ़ होके कह दिया, महसूस करोगे तो गुरु है, महसूस करोगे तो परमात्मा है, ना महसूस करो ना ना रब है ना परमात्मा। ये महसूस तो खड़ी है सारी चीज। कहिंदे मैं जो गुरु घर गया, गुरु घर जाके जो बाणी सुन रहा सी, हुक्मनामा आया कीर्तन सुन रहा सी, उत्थे शब्द चलिया, बस मन थोड़ा जा काम करता सी, मन जेड़ा है थोड़ा जा खोजी सी, बस ओदे मन च एकदम सट वजी। इनू भगत जी ने इवें लिखिया है, कबीर सतगुर सूरमे बाहया बाण जो एक। उन्हें भी एक शब्द गया, बस वो शब्द सुनदिया ही मैनू महसूस होया मना गुरु की कहिंदा तू की कर रहे हैं, बस उत्थे डिग पिया।
ਮਨ ਕਹਿਣ ਲੱਗਿਆ ਬਸ ਅੱਜ ਤੋਂ ਬਾਅਦ ਇਹ ਨਹੀਂ ਕਰਨਾ, ਉਦਣ ਹੀ ਦ੍ਰਿੜ ਹੋ ਗਿਆ। ਪਰ ਜੇ ਮਹਿਸੂਸ ਨਾ ਕਰੇ ਫਿਰ ਗੁਰੂ ਜੀ ਦੇ 1430 ਅੰਗ ਨੇ ਕਰਨ ਵਾਲੇ, ਕਹਿੰਦੇ ਮਹਾਰਾਜ ਕਹਿੰਦੇ ਨੇ ਕਰਨ ਵਾਲੇ ਕਿਨਕਾ ਏਕ ਜਿਸ ਜੀਵ ਸਾਵੈ। 1430 ਵਿੱਚੋਂ ਇੱਕ ਅੰਗ ਨਹੀਂ, ਇੱਕ ਪੰਕਤੀ, ਇੱਕ ਸ਼ਬਦ ਜਿਹੜੇ ਦਿਲ ਵਿੱਚ ਵੱਸ ਜਾਏ ਉਹ ਕਮਾਲਾ ਕਰ ਜਾਂਦਾ। ਜਿਹਨੇ 1430 ਦਾ ਰਹੱਸ ਆਪਣੇ ਅੰਦਰ ਲੈ ਲਿਆ ਉਹਦੇ ਮਹਿਮਾ ਪਰੰਪਾਰ ਹੈ। ਇਹਨੂੰ ਗੁਰੂ ਜੀ ਐਵੇਂ ਵੀ ਕਹਿੰਦੇ ਨੇ ਮੰਨੇ ਕੀ ਗੱਤ ਕਹੀ ਨਾ ਜਾਏ, ਜਿਹਨੇ ਗੁਰੂ ਦਾ ਸ਼ਬਦ ਮੰਨ ਲਿਆ। ਹੁਣ ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਉਹਨੇ ਇੱਕ ਤੀਰ ਮਾਰਿਆ, ਸ਼ਬਦ ਦਾ ਤੀਰ ਮਾਰਿਆ ਗੁਰੂ ਨੇ। ਕਹਿੰਦੇ ਗੁਰਦੁਆਰੇ ਗਿਆ ਸੀ, ਅੱਗੋਂ ਪੰਗਤੀ ਸੁਣੀ, ਪੰਗਤੀ ਨੇ ਉੱਠਣ ਜੋਗਾ ਨਹੀਂ ਛੱਡਿਆ। ਪੰਗਤੀ ਕਹਿੰਦੀ ਤੂੰ ਵਾਹਿਆ ਤੂੰ ਕਰਦਾ ਕੀ ਫਿਰਦਾ ਦੁਨੀਆਂ 'ਚ, ਕਿਹੜੀ ਮਸਤੀ 'ਚ ਤੁਰਿਆ ਫਿਰਦਾ। ਜਿਵੇਂ ਅੱਜ ਆਪ ਜੀ ਸ਼ਬਦ ਸੁਣ ਰਹੇ ਸੀ, ਮੈਂ ਸੁਣਦੇ ਸੁਣਦੇ ਨੇ ਮਹਿਸੂਸ ਕੀਤਾ ਮਛਲੀ ਜਾਲ ਨਾ ਜਾਣੇ ਆ। ਜਿਹੜਾ ਗੰਭੀਰ ਸੀ ਉਹ ਕਹੇਗਾ ਜਾਲ ਕੀ ਹੈ ਮਛਲੀ ਕੀ ਹੈ, ਗੰਭੀਰਤਾ ਵਾਲਾ। ਜਿਹੜਾ ਬੇਪਰਵਾਹ ਹੈ ਜਿਹਨੂੰ ਚੜੀ ਲੱਤੀ ਵੀ ਹੈ ਨਹੀਂ ਉਹਨੂੰ ਗੁਰੂ ਦੀ ਵੀ ਹੈ ਨਹੀਂ। ਜਿਹੜਾ ਘਰ ਪ੍ਰਤੀ ਗੰਭੀਰ ਹੈ ਆਮ ਕਰਕੇ ਵੇਖਿਆ ਜਾਂਦਾ ਮਨੁੱਖ ਆਪਣੇ ਧੰਦਿਆਂ ਦੇ ਪ੍ਰਤੀ ਤੇ ਬੜਾ ਗੰਭੀਰ ਹੈ, ਆਪਣੇ ਘਰ ਦੇ ਪ੍ਰਤੀ ਤੇ ਬੜਾ ਗੰਭੀਰ ਹੈ। ਘਰ ਦੇ ਵਿੱਚੋਂ ਇੱਕ ਚੀਜ਼ ਗਵਾਚ ਜਾਏ ਮਨੁੱਖ ਦੇ ਦਿਲੋਂ ਉਹ ਚੀਜ਼ ਲਹਿੰਦੀ ਨਹੀਂ। ਜਿੰਨਾ ਮਨੁੱਖ ਘਰ ਦੇ ਪ੍ਰਤੀ ਗੰਭੀਰ ਹੈ ਇੰਨਾ ਗੁਰੂ ਦੇ ਸ਼ਬਦਾਂ ਪ੍ਰਤੀ ਗੰਭੀਰ ਨਹੀਂ। ਜਿੰਨਾ ਮਨੁੱਖ ਸਮਾਜ ਦੀਆਂ ਗੱਲਾਂ ਸੁਣ ਕੇ ਗੰਭੀਰ ਹੋ ਜਾਂਦਾ ਹੈ, ਕਿਸੇ ਦੇ ਗਾਲ ਕੱਢਣ ਤੇ ਗੰਭੀਰ ਹੋ ਜਾਂਦਾ ਹੈ, ਆਪਣੀ ਪ੍ਰਸ਼ੰਸਾ ਸੁਣ ਕੇ ਜਿੰਨਾ ਪਾਰਾ ਚੜ੍ਹਾ ਲੈਂਦਾ ਹੈ, ਇੰਨਾ ਕੋਈ ਗੁਰੂ ਦਾ ਸ਼ਬਦ ਸੁਣ ਕੇ ਗੰਭੀਰ ਥੋੜ੍ਹੀ ਨਾ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਉਹਦੇ ਅੰਦਰ ਸਾਡੇ ਜਗਿਆਸਤਾ ਨਹੀਂ। ਸਾਧ ਸੰਗਤ ਦੀ ਯਾਦ ਰੱਖਣਾ, ਜਿਹੜਾ ਜਗਿਆਸੂ ਨਹੀਂ ਉਹ ਹਜੇ ਰੱਬ ਦੇ ਰਾਹ ਤੇ ਤੁਰਿਆ ਵੀ ਨਹੀਂ, ਉਹਨੂੰ ਇਹ ਕਹਿ ਲੈਣਾ ਚਾਹੀਦਾ। ਅੱਜ ਦਾ ਜਿਹੜਾ ਸ਼ਬਦ ਹੈ ਮੈਂ ਜਿਹੜੀ ਗੱਲ ਆਪ ਜੀ ਦੇ ਨਾਲ ਗੁਰੂ ਜੀ ਦੀ ਬਾਣੀ ਵਿੱਚੋਂ ਆਪ ਜੀ ਨੂੰ ਸੁਣਾਉਣ ਲੱਗਾ। ਮਹਾਰਾਜ ਇੱਥੇ ਬਾਣੀ 'ਚ ਕਹਿੰਦੇ ਨੇ ਸ਼੍ਰੀ ਰਾਗ ਦਾ ਜਿਹੜਾ ਸ਼ਬਦ ਹੈ ਅੱਜ ਨਵਾਂ ਆਰੰਭ ਹੋਣ ਲੱਗਿਆ। ਸੱਚਾ ਸਾਹਿਬ ਸੇਵੀ ਹੈ ਸੱਚ ਵਡਿਆਈ ਦੇ, ਸੱਚੇ ਸਾਹਿਬ ਨੂੰ ਸੇਵੋ। ਇੱਕ ਤੇ ਸ਼ਬਦ ਹੈ ਸਾਹਿਬ, ਸਾਹਿਬ ਦੀ ਅਸੀਂ ਦੁਨੀਆਂ ਦੇ ਵਿੱਚ ਬੜਿਆ ਅੱਗੇ ਲਾਉਂਦੇ ਹਾਂ, SHO ਸਾਹਿਬ, SP ਸਾਹਿਬ, DC ਸਾਹਿਬ, ਆਪ ਕਹਿੰਦੇ ਹਾਂ ਫਲਾਣਾ ਸਾਹਿਬ, ਇਹ ਸਾਹਿਬ ਲੱਗਦੇ ਨੇ। ਉਹ ਸਾਹਿਬ ਤੇ ਹੈ ਨੇ ਦੁਨੀਆਂ ਲਈ, ਉਹ ਸਾਹਿਬ ਨੇ ਪਰ ਸੱਚੇ ਨਹੀਂ ਨੇ। ਨੌਕਰੀ ਜਿੱਦਣ 58 ਸਾਲ ਦੇ ਰਿਟਾਇਰ ਹੋ ਜਾਣਗੇ ਸਾਹਿਬ ਵੀ ਖਤਮ ਹੋ ਜਾਏਗੀ। MLA ਸਾਹਿਬ 5 ਸਾਲ ਲਈ MLA ਆ, ਸਾਰੇ ਸਾਹਿਬ ਕਹਿੰਦੇ ਨੇ। ਜਿੱਦਣ MLA ਦੀ ਪਦਵੀ ਤੋਂ ਲੱਗਦਾ ਨਾ ਕੋਈ ਸਾਹਿਬ ਕਹਿੰਦਾ ਨਾ ਘਰ ਜਾ ਕੇ ਮਿਲਦਾ। ਮੰਤਰੀ ਸਾਹਿਬ ਜਦੋਂ ਤਾਈ 5 ਸਾਲ ਨੇ ਉਦੋਂ ਤਾਈ ਮੰਤਰੀ ਹੈ, ਫਿਰ ਉਹਨੂੰ ਕੋਈ ਸੰਤਰੀ ਵੀ ਨਹੀਂ ਪੁੱਛਦਾ। ਪਹਿਲਾਂ ਦੁਨੀਆਂ ਸਲੂਟਾਂ ਮਾਰਦੀ ਹੈ, ਸਾਹਿਬ ਵੀ ਖਤਮ ਹੋ ਜਾਂਦੀ ਹੈ। ਇਹ ਸਾਹਿਬ ਵੀ 5 ਸਾਲ ਦੀ ਹੈ, ਪਰ ਗੁਰੂ ਜੀ ਕਹਿੰਦੇ ਸੱਚਾ ਸਾਹਿਬ, ਸਾਹਿਬ ਤੇ ਹੈ ਪਰ ਇਸ ਸਾਹਿਬ ਦੀ ਪਰਮਾਤਮਾ ਦੀ ਵਡਿਆਈ ਇਹ ਹੈ, ਇਹ ਸੱਚਾ ਹੈ। ਉਹਨਾਂ ਅੱਗੇ ਤੁਸੀਂ ਅਰਦਾਸ ਕਰ ਸਕਦੇ ਹੋ। ਉਹਨਾਂ ਦੇ ਹੱਥ ਦੇ ਵਿੱਚ ਸਰਕਾਰ ਆਉਂਦੀ ਹੈ 5 ਸਾਲ ਲਈ, ਪਰ ਗੁਰੂ ਦੇ ਹੱਥ ਵਿੱਚ ਸਰਕਾਰ ਹੈ ਸਦਾ ਲਈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹ ਸੱਚੀ ਸਰਕਾਰ ਦੀ ਨਿਸ਼ਾਨੀ ਹੈ। ਐਸੀ ਕੋਈ ਸਰਕਾਰ ਨਹੀਂ ਜਿਹੜੀ ਅੱਜ ਤੋਂ ਪਹਿਲਾਂ ਵੀ ਸੱਚ ਹੋਏ, ਅੱਜ ਵੀ ਸੱਚ ਹੋਏ, ਭਵਿੱਖ ਵਿੱਚ ਵੀ ਸੱਚ ਹੋਏ ਤੇ ਜਿਹੜੀ ਰਹੇਗੀ ਵੀ ਸੱਚ। ਐਸੀ ਕੋਈ ਸਰਕਾਰ ਨਹੀਂ ਦੁਨੀਆਂ ਤੇ, ਸਰਕਾਰ ਹੈ 5 ਸਾਲ ਲਈ ਹੈ, ਉਸ ਤੋਂ ਬਾਅਦ ਕੋਈ ਸਰਕਾਰ ਨਹੀਂ। ਪਰ ਇੱਕ ਸਰਕਾਰ ਹੈ, ਉਹ ਰੱਬ ਦੀ ਸਰਕਾਰ ਹੈ, ਰੱਬ ਦਾ ਹੁਕਮ ਹੈ ਜਿਹੜਾ ਅੱਜ ਵੀ ਸੱਚ ਹੈ। ਅਸੀਂ ਨਾ ਰਵਾਂਗੇ ਤਾਂ ਵੀ ਸੱਚ ਰਹੇਗਾ, ਅਸੀਂ ਹੈ ਨਹੀਂ ਸੀ ਤਾਂ ਵੀ ਹੈ ਸੀ, ਐਸਾ ਵੀ ਹੈ। ਅਸੀਂ ਨਹੀਂ ਸੀ ਪਰ ਰੱਬ ਹੈ ਸੀ, ਅਸੀਂ ਹੈ ਰੱਬ ਇਸ ਕਰਕੇ ਨਹੀਂ, ਮੈਂ ਹਾਂ ਅਸੀਂ ਤਾਂ ਕਰਕੇ ਆ ਵੀ ਰੱਬ ਕਰਕੇ ਆ, ਅਸੀਂ ਰੱਬ ਕਰਕੇ ਆ, ਰੱਬ ਸਾਡੇ ਕਰਕੇ ਨਹੀਂ। ਸੱਚਾ ਸਾਹਿਬ ਸੇਵੀ ਹੈ ਸੱਚ ਵਡਿਆਈ ਦੇ। ਦੇਖੋ ਇਹ ਗੱਲ ਬੜੀ ਗੰਭੀਰਤਾ ਨਾਲ ਸੋਚਣ ਵਾਲੀ ਹੈ।
ਐਮਐਲਏ ਕੋਲ ਜਾਓਗੇ ਇੱਕ ਨੌਕਰੀ ਦਵਾ ਦੇਗਾ ਵਡਿਆਈ ਜੋ ਵੀ ਦੇ ਸਕਦਾ ਹੈ, ਪਰ ਸੱਚੀ ਵਡਿਆਈ ਨਹੀਂ। ਉਹ ਇੱਜ਼ਤ ਤੇ ਹੈ, ਉਹ ਇੱਜ਼ਤ ਜਦੋਂ ਤੇਈ ਨੌਕਰੀ ਆ ਉਦੋਂ ਤੇਈ ਇੱਜ਼ਤ ਹੈ, ਉਦੋਂ ਜਦੋਂ ਨੌਕਰੀ ਗਈ ਵਡਿਆਈ ਵੀ ਗਈ। ਜਦੋਂ ਤੇਈ ਮਨੁੱਖ ਐਸ ਪੀ ਸੀ ਉਦੋਂ ਤੇਈ ਜੇ ਵਡਿਆਈ ਹੈ ਸੀ, ਹੁਣ 58 ਸਾਲ ਤੋਂ ਬਾਅਦ ਜਦੋਂ ਨੌਕਰੀ ਗਈ ਵਡਿਆਈ ਖਤਮ। ਪਰ ਗੁਰੂ ਜੀ ਕਹਿੰਦੇ ਨੇ ਤੈਨੂੰ ਰੱਬ ਵਡਿਆਈ ਦੇ ਸਕਦਾ ਹੈ। ਉਹ ਕਿਹੜੀ ਵਡਿਆਈ? ਆਪ ਜੀ ਨੇ ਬੜੀ ਵਾਰੀ ਇਹ ਸ਼ਬਦ ਪੜਿਆ ਹੋਏਗਾ, ਇਹ ਲੋਕ ਸੁਖੀਏ ਪਰ ਲੋਕ ਸੁਖਿਲੇ। ਰੱਬ ਜਿਹੜੀ ਵਡਿਆਈ ਦਿੰਦਾ ਹੈ ਉਹ ਆਹ ਲੋਕ ਚ ਵੀ ਸੁਖੀ ਕਰ ਦਿੰਦੀ ਹੈ, ਪਰ ਲੋਕ ਵਿੱਚ ਵੀ ਸੁਹੇਲਾ ਕਰ ਦਿੰਦੀ ਹੈ। ਪਰ ਅਸਲ ਦੇ ਵਿੱਚ ਉਹ ਵਡਿਆਈ ਵਾਸਤੇ ਅਸੀਂ ਇੱਕ ਐਮਐਲਏ ਦੀ ਅਸੀਂ ਸਾਰਾ ਐਮਐਲਏ ਦੀ ਪਰਿਕਰਮਾ ਕਰਦੇ ਰਹਿੰਦੇ ਹਾਂ ਵੀ ਮੈਨੂੰ ਕੁਛ ਦੇ ਦੇ। ਪਰ ਗੁਰੂ ਜੀ ਕਹਿੰਦੇ ਨੇ ਆਖ ਹੈ ਮੰਗ ਹੈ ਦੇ ਦੇ। ਇੱਥੇ ਵੀ ਕਹਿੰਦੇ ਨੇ ਆਖ ਹੈ, ਗੁਰਦੁਆਰੇ ਆ ਕੇ ਵੀ ਤਾਂ ਕਹਿੰਦੇ ਹਾਂ ਅਸੀਂ ਆਖ ਹੈ। ਕੀ ਕਹਿੰਦੇ ਨੇ? ਮੰਗੇ ਦੇ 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 ਦੇ, ਦਾਤ ਕਰੇ ਦਾਤਾ। ਫਿਰ ਅੱਗੇ ਦੋ ਕੁਸ਼ਚਨ ਵੀ ਨੇ, ਤੂੰ ਦਾਤ ਤੇ ਮੈਨੂੰ ਇਹ ਤੇ ਪਤਾ ਲੱਗ ਗਿਆ ਗੁਰੂ ਗ੍ਰੰਥ ਸਾਹਿਬ ਜੀ, ਹੇ ਪਰਮਾਤਮਾ ਜੀ, ਇੰਨਾ ਤੇ ਪਤਾ ਹੈ ਦਾਤ ਜਿਹੜੀ ਵਧੀਆ ਦਾਤ ਮਿਲਣੀ ਹੈ ਸਦਾ ਵਾਲੀ ਮਿਲਣੀ ਹੈ, ਮਿਲਣੀ ਤੇ ਇੱਥੋਂ ਹੀ ਹੈ। ਫਿਰ ਕਹਿੰਦੇ ਨੇ ਫਿਰ ਐਵੇਂ ਦੱਸੋ ਦਾਤ ਤੇ ਮੈਂ ਲੈਣੀ ਹੈ, ਅੱਗੇ ਕੀ ਰੱਖਾਂ? ਜਿਵੇਂ ਆਪਾਂ ਕਹਿੰਦਾ ਮੰਤਰੀ ਦੇ ਅੱਗੇ ਰੱਖਾਂ ਵੀ ਇਹਨੂੰ 2 ਲੱਖ ਰੁਪਇਆ ਦੇ ਤੇ ਤੈਨੂੰ ਨੌਕਰੀ ਦੇਵੇ, ਇਹਨੂੰ ਰਿਸ਼ਵਤ ਦੇ 3 ਲੱਖ ਦੇ ਤੇ ਨੌਕਰੀ ਲੈ। ਪਰ ਗੁਰੂ ਜੀ ਕਹਿੰਦੇ ਨੇ ਬਾਣੀ ਦੇ ਵਿੱਚ ਫਿਰ ਕੇ ਅੱਗੇ ਰੱਖੀਐ, ਤੇਰੇ ਅੱਗੇ ਕੀ ਰੱਖਾਂ? ਕਿਉਂਕਿ ਤੇਰੇ ਅੱਗੇ 3 ਲੱਖ ਰੱਖਾਂ ਰਿਸ਼ਵਤ ਤੇ ਤੂੰ ਲੈਂਦਾ ਨਹੀਂ, ਪਰਮਾਤਮਾ ਤੇ ਰਿਸ਼ਵਤ ਨਹੀਂ ਲੈਂਦਾ, ਦੁਨੀਆਂ ਵਾਲੇ ਲੈਂਦੇ। ਫਿਰ ਕੇ ਅੱਗੇ ਰੱਖੀਐ, ਹੇ ਗੁਰੂ ਜੀ ਤੇਰੇ ਅੱਗੇ ਕੀ ਰੱਖਾਂ? ਕਿਉਂ? ਫਿਰ ਕੇ ਅੱਗੇ ਰੱਖੀਐ ਜਿੱਤ ਦਿਸੈ ਦਰਬਾਰ। ਫਿਰ ਇੱਕ ਗੱਲ ਹੋਰ ਵੀ ਅਸੀਂ ਕਰਦੇ ਹਾਂ, ਆਹ ਵੇਖੋ ਸਾਰੀਆਂ ਗੱਲਾਂ ਨਾ ਸਮਾਜ ਨਾਲ ਜੁੜੀਆਂ ਨੇ। ਅਸੀਂ ਕਈ ਵਾਰੀ ਜਦੋਂ ਜਾਂਦੇ ਹਾਂ ਨਾ ਘਰ, ਭਾਵੇਂ ਬੰਦਾ ਕੋੜਾ ਬੋਲਦਾ ਹੋਏ, ਇੱਕ ਐਮਐਲਏ ਐਮਪੀ ਦੀ ਕੋਠੀ ਜਾ ਕੇ ਉਹਨੂੰ ਬੜੇ ਪਿਆਰ ਨਾਲ ਆਓ ਜੀ ਬੈਠੋ ਜੀ ਐਵੇਂ ਕਹਿੰਦਾ ਨਾ ਮਹਾਰਾਜ। ਇਹ ਗੁਰਬਾਣੀ ਚ ਵੀ ਕਹਿੰਦੇ ਨੇ ਫੇਰ ਕੇ ਅੱਗੇ ਰੱਖੀਐ ਜਿੱਤ ਦਿਸੈ ਦਰਬਾਰ, ਮੂੰਹ ਹੋ ਕੇ ਬੋਲਣ ਬੋਲੀਐ। ਕਿਹਨੇ ਬੋਲ ਬੋਲਣਾ? ਇਹ ਉੱਥੇ ਵੀ ਬੋਲਾਂ ਦਾ ਕਹਿੰਦਾ ਉਹ ਤੂੰ ਪਿਆਰ ਨਾਲ ਨਹੀਂ ਬੋਲਿਆ ਤਾਂ ਤੇਰਾ ਕੰਮ ਨਹੀਂ ਉਹਨੇ ਕੀਤਾ, ਤੂੰ ਬੋਲਦਾ ਹੀ ਐਵੇਂ ਆ। ਉਹ ਰੱਬ ਤੇਰੇ ਨਾਲ ਤਾਂ ਨਹੀਂ ਬੋਲਦਾ, ਰੱਬ ਦੇ ਤੂੰ ਬੋਲ ਹੀ ਨਹੀਂ ਜਾਣਦਾ, ਰੱਬ ਦੇ ਬੋਲ ਪਤਾ ਹੋਣੇ ਚਾਹੀਦੇ ਨੇ। ਮਹਾਰਾਜ ਕਹਿੰਦੇ ਮੂੰਹ ਹੋ ਕੇ ਬੋਲਣ ਬੋਲੀਐ ਜਿੱਤ ਸੁਣ, ਜਿਹਨਾਂ ਨੂੰ ਸੁਣ ਕੇ ਧਰੇ ਪਿਆਰ ਤੇਰੇ ਨਾਲ ਉਹ ਪਿਆਰ ਕਰੇ, ਜਿੱਤ ਸੁਣ ਧਰੇ ਪਿਆਰ। ਫਿਰ ਗੁਰੂ ਜੀ ਨੇ ਅੱਗੇ ਦੱਸਿਆ ਇਹ ਕੰਮ ਕਰ ਲੈ, ਉਹਦਾ ਪਿਆਰ ਤੇਰੇ ਨਾਲ ਹੀ ਹੈ, ਕੁਛ ਧਰਨ ਦੀ ਲੋੜ ਨਹੀਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਚੀਜ਼ਾਂ ਤੂੰ ਕਰ ਲੈ, ਪਰਮਾਤਮਾ ਦੀ ਵਾਹਿਗੁਰੂ ਵਾਹਿਗੁਰੂ ਦੀ ਵਡਿਆਈ ਕਰ, ਉਹਨੇ ਤੈਨੂੰ ਸਾਰਾ ਕੁਛ ਹੀ ਦੇ ਦੇਣਾ ਹੈ, ਤੈਨੂੰ ਉਹਦੇ ਨਾਲ ਬੇਢੰਗ ਆ। ਆਪਾਂ ਕਹਿੰਦੇ ਕਈ ਵਾਰੀ ਮਨੁੱਖ ਵੇਖਦੇ ਆ ਮੈਂ ਤੇ ਬੜਾ ਸ਼ਰੀਫ ਹਾਂ ਜੀ, ਹੱਥ ਜੋੜ ਕੇ ਮਨੁੱਖ ਕਹਿੰਦਾ ਮੈਂ ਤੇ ਕਦੇ ਗਲਤ ਕੰਮ ਕੀਤਾ ਹੀ ਨਹੀਂ। ਮਾਰ ਕੇ ਤੂੰ ਨਾ ਕਹਿ, ਉਹ ਜਾਣਦਾ ਹੈ, ਤੈਨੂੰ ਕੁਛ ਕਹਿਣ ਦੀ ਲੋੜ ਨਹੀਂ, ਪਰਮਾਤਮਾ ਸਾਰਾ ਕੁਛ ਜਾਣਦਾ ਹੈ। ਕਿਉਂਕਿ ਘੱਟ ਘੱਟ ਕੇ ਅੰਦਰ ਕੀ ਜਾਣ। ਮੈਂ ਬੜੀ ਵਾਰੀ ਬੇਨਤੀ ਕੀਤੀ ਹੈ ਸਾਧ ਸੰਗਤ ਜੀ, ਰੱਬ ਹੱਥ ਨਹੀਂ ਵਹਿੰਦਾ, ਰੱਬ ਦਿਲ ਵਹਿੰਦਾ, ਬਸ ਗੱਲ ਇੱਥੇ ਅੜੀ ਹੈ। ਦੁਨੀਆਂ ਸਾਡੇ ਕੱਪੜੇ ਵਹਿੰਦੀ ਹੈ, ਦੁਨੀਆਂ ਸਾਡਾ ਘਰ ਵਹਿੰਦੀ ਹੈ, ਦੁਨੀਆਂ ਗੱਡੀਆਂ ਵਹਿੰਦੀ ਹੈ, ਦੁਨੀਆਂ ਬਾਹਰ ਦੇ ਹੱਥ ਵਹਿੰਦੀ ਹੈ, ਗੁਰੂ ਅੰਦਰ ਦੇ ਹੱਥ ਵਹਿੰਦਾ ਹੈ। ਬਸ ਗੁਰੂ ਦਾਤ ਉਦੋਂ ਦੇਵੇਗਾ ਜਦੋਂ ਅੰਦਰ ਦੇ ਹੱਥ ਜੁੜ ਜਾਣਗੇ, ਬਾਹਰੀ ਹੱਥ ਨਹੀਂ। ਮਰ ਗਏ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਹ ਕੰਮ ਤੂੰ ਕਰ ਲੈ, ਤੇਰਾ ਜੀਵਨ ਸਫਲਾ ਹੋ ਜਾਏਗਾ, ਸੱਚੀ ਵਡਿਆਈ ਤੈਨੂੰ ਮਿਲ ਜਾਏਗੀ, ਸੱਚੀ ਬਾਦਸ਼ਾਹੀ ਮਿਲ ਜਾਏਗੀ। ਇਹ ਜਿਹੜੀਆਂ ਬਾਦਸ਼ਾਹੀਆਂ ਨੇ ਇਹ ਉਦੋਂ ਤਈ ਨੇ ਜਦੋਂ ਤਈ ਜ਼ਿੰਦਗੀ ਹੈ। ਪਰ ਗੁਰੂ ਜੀ ਕਹਿੰਦੇ ਜਿੱਦਣ ਤੂੰ ਇੱਥੋਂ ਜਾਏਗਾ, ਆਪਾਂ ਆਮ ਕਹਿੰਦੇ ਅਵਰ ਕਾਜ, ਤੇਰਾ ਕਿਤੇ ਨਾ ਕੰਮ। ਇੱਥੇ ਅਵਰ ਦਾ ਕੀ ਮਤਲਬ ਹੈ? ਇਹ ਕਦੀ ਆਪ ਜੀ ਸੋਚਣ ਦੀ ਕੋਸ਼ਿਸ਼ ਕਰਿਓ, ਅਵਰ ਕਾਜ, ਇਹਨੂੰ ਅਵਰ ਕਾਜ ਕਿਉਂ ਕਿਹਾ? ਦੁਨੀਆਂ ਦੇ ਕੰਮਾਂ ਨੂੰ ਇਹ ਪਤਾ ਕਿਉਂ ਕਿਹਾ ਅਵਰ ਕਾਜ? ਇਹ ਗੁਰੂ ਜੀ ਤਾਂ ਇਹਨਾਂ ਨੂੰ ਅਵਰ ਕਾਜ ਕਹਿੰਦੇ ਨੇ ਵੀ ਇਹ ਜਿਹੜੇ ਕਾਰਜ ਨੇ ਜਦੋਂ ਤੋਂ ਹੀ ਤੂੰ ਹੈ ਉਦੋਂ ਤੋਂ ਹੀ ਧਨ ਦਾ ਆਨੰਦ ਮਾਣ ਸਕਦੇ, ਜਦੋਂ ਤੇਰਾ ਸਰੀਰ ਨਹੀਂ ਰਿਹਾ
ਧਨ ਦਾ ਆਨੰਦ ਕਿਵੇਂ ਮਾਣਾਂਗੇ? ਜੀਵ ਆਤਮਾ ਤੇ ਭੁੱਖੀ ਰਹਿ ਜਾਏਗੀ। ਗੱਡੀ ਦਾ ਆਨੰਦ ਉਦੋਂ ਤਈ ਹੈ ਜਦੋਂ ਤਈ ਹੱਥ ਪੈਰ ਚੱਲਦੇ ਨੇ, ਜਦੋਂ ਹੱਥ ਪੈਰ ਨਹੀਂ ਰਹੇ ਕੋਈ ਆਨੰਦ ਨਹੀਂ। ਕੱਪੜਿਆਂ ਦਾ ਆਨੰਦ ਉਦੋਂ ਤਈ ਹੈ ਜਦੋਂ ਤੀ ਬਿਮਾਰ ਨਹੀਂ ਹੋਇਆ। ਜਿੱਦਣ ਬਿਮਾਰ ਹੋ ਗਿਆ ਕਹਿੰਦੇ ਨੇ ਪਏ ਰਹਿਣ ਦੁਆਈ ਕੱਪੜੇ, ਇਹਨੇ ਕਿਹੜਾ ਬਾਹਰ ਜਾਣਾ। ਕੱਪੜਿਆਂ ਦਾ ਆਨੰਦ ਉਦੋਂ ਤਈ ਹੈ ਜਦੋਂ ਤਈ ਸਰੀਰ ਠੀਕ ਹੈ। ਮੈਂ ਇੱਕ ਗੱਲ ਹੋਰ ਕਹਿ ਦਿਆਂ, ਰੋਟੀਆਂ ਪ੍ਰਸ਼ਾਦਿਆਂ ਪਦਾਰਥਾਂ ਦਾ ਸਵਾਦ ਉਦੋਂ ਤਈ ਹੈ ਜਦੋਂ ਤਈ ਜੀਭ ਠੀਕ ਹੈ। ਜੀਭ ਖਤਮ ਹੋਈ ਸਵਾਦ ਗਿਆ। ਮਹਾਰਾਜ ਕਹਿਣ ਲੱਗੇ ਸਰੀਰ ਦੇ ਰਹਿ ਦੁਨੀਆਂ ਦੇ ਸਵਾਦ ਨੇ, ਤਾਂ ਕਰਕੇ ਇਹ ਅਮਰ ਕਾਜ ਨੇ, ਇਹ ਸਵਾਦ ਪੱਕੇ ਨਹੀਂ। ਜੀਭ ਗਈ ਸਵਾਦ ਚਲਿਆ ਜਾਂਦਾ, ਪਰ ਗੁਰੂ ਜੀ ਕਹਿੰਦੇ ਰੱਬ ਦਾ ਰਸ ਐਸਾ ਹੈ ਸਰੀਰ ਚਲਿਆ ਜਾਏਗਾ ਪਰ ਸਵਾਦ ਨਹੀਂ ਜਾਏਗਾ। ਪਰਮਾਤਮਾ ਦਾ ਰੰਗ ਐਸਾ ਹੈ ਸਰੀਰ ਚਲਾ ਜਾਏਗਾ ਪਰ ਸਵਾਦ ਨਹੀਂ ਜਾਏਗਾ। ਹੁਣ ਗੁਰੂ ਜੀ ਇੱਥੇ ਅਗਲੀ ਪੰਕਤੀ ਦੇ ਵਿੱਚ ਕਹਿੰਦੇ ਨੇ, ਬੜਾ ਸੋਹਣੀ ਗੁਰੂ ਜੀ, ਗੁਰ ਪ੍ਰਸਾਦੀ ਮਨ ਵਸੈ। ਫਿਰ ਮਹਾਰਾਜ ਇਹ ਵਡਿਆਈ ਮਨ ਚ ਕਿਵੇਂ ਵਸੇ? ਕਹਿੰਦੇ ਇਹ ਵਸੇਗੀ ਜਦੋਂ ਤੂੰ, ਤੇਰੇ ਉੱਤੇ ਗੁਰੂ ਦਾ ਪ੍ਰਸਾਦ ਹੋ ਜਾਏਗਾ, ਗੁਰੂ ਦੀ ਕਿਰਪਾ ਹੋ ਜਾਏਗੀ। ਕਿਉਂਕਿ ਇਹ ਟੋਪਿਕ ਬੜੇ ਗੰਭੀਰ ਨੇ, ਗੁਰੂ ਦੀ ਕਿਰਪਾ ਹੋ ਜਾਏਗੀ। ਗੁਰੂ ਦੀ ਕਿਰਪਾ ਕਦੋਂ ਹੁੰਦੀ ਹੈ? ਮੈਂ ਇੱਕੋ ਪੰਕਤੀ ਚ ਕਹਿਣਾ ਚਾਹਾਂਗਾ, ਗੁਰੂ ਦੀ ਕਿਰਪਾ ਉਦੋਂ ਹੁੰਦੀ ਹੈ ਜਦੋਂ ਇਹ ਬੰਦਾ ਮੰਨ ਲੈਂਦਾ ਮੇਰੇ ਵਸ ਵਿੱਚ ਕੁਛ ਨਹੀਂ। ਅੱਗੇ ਆਏਗਾ, ਗੁਰਪ੍ਰਸਾਦੀ ਮਨ ਵਸੈ ਹਉਮੈ ਦੂਰ ਕਰੇ ਹਉਮੈ। ਇੱਥੇ ਹਉਮੈ ਸ਼ਬਦ ਵਰਤਿਆ ਗੁਰੂ ਜੀ ਨੇ। ਗੁਰੂ ਦਾ ਪ੍ਰਸ਼ਾਦ ਮਿਲਦਾ ਹੀ ਉਦੋਂ ਹੈ ਜਦੋਂ ਬੰਦਾ ਹਉਮੈ ਦੂਰ ਕਰ ਲੈਂਦਾ। ਜਦੋਂ ਤਈ ਮਹਾਰਾਜ ਕਹਿੰਦੇ ਨੇ ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਇੱਕ ਵੀ ਕਾਜ ਨਹੀਂ ਜਦੋਂ ਤਈ ਮੇਰੀ ਮੇਰੀ ਕਰਦਾ, ਹਉਮੈ ਦੂਰ ਨਹੀਂ ਕਰਦਾ। ਜਦੋਂ ਤਈ ਮਨੁੱਖ, ਮਹਾਰਾਜ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਇਹ ਇੱਥੇ ਨਹੀਂ ਹਉਮੈ, ਕਹਿੰਦੇ ਇਹ ਤੀਰਥ ਵੀ ਕਰ ਲੈਂਦਾ। ਕਿੱਡਾ ਵੱਡਾ ਕੰਮ ਹੈ ਤੀਰਥ, ਵਰਤ ਵੀ ਧਰ ਲੈਂਦਾ, ਦਾਨ ਵੀ ਕਰ ਲੈਂਦਾ, ਸੇਵਾ ਵੀ ਕਰ ਲੈਂਦਾ, ਪਰ ਬਾਅਦ ਚ ਜਾ ਕੇ ਕਹਿ ਦਿੰਦਾ ਇਹ ਮੈਂ ਕਰ ਰਿਹਾ। ਬਸ ਗਿਆ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਹਉਮੈ, ਮਨ ਮੈਂ ਧਰੈ ਗੁਮਾਨ। ਜਦੋਂ ਗੁਮਾਨ ਧਰ ਲਿਆ ਤੀਰਥ ਵੀ ਨਿਫਲ, ਸੇਵਾ ਵੀ ਨਿਫਲ। ਸੇਵਾ ਕਰਤ ਹੋਏ ਨਿਸ਼ਕਾਮੀ, ਨਿਸ਼ਕਾਮ ਇਹ ਨਹੀਂ ਵੀ ਇਹ ਸੱਚੇ ਪਾਤਸ਼ਾਹ ਮੈਂ ਸੇਵਾ ਕਰ ਰਿਹਾ, ਨਹੀਂ ਮੈਂ ਦਾਨ ਕਰਨਾ, ਤੂੰ ਨਹੀਂ ਕਰ ਸਕਦਾ। ਕਿਉਂ? ਅਸੀਂ ਇਸ ਕਰਕੇ ਕੁਛ ਨਹੀਂ ਕਰ ਸਕਦੇ ਕਿਉਂਕਿ ਸਾਡਾ ਇੱਥੇ ਕੁਛ ਨਹੀਂ। ਕਿਉਂ? ਆਪਾਂ ਕਹਾਂਗੇ ਇਹ ਕਿਵੇਂ ਹੋ ਗਿਆ, ਇਹ ਘਰ ਮੇਰਾ, ਇਹ ਸਰੀਰ ਮੇਰਾ ਨਹੀਂ। ਮਰਗ ਦੇ ਜਿਸ ਕਾ ਤਨ ਮਨ, ਇਹ ਦੋ ਹੀ ਚੀਜ਼ਾਂ ਨਾਲ ਪੈਸਾ, ਪੈਸਾ ਕਿਵੇਂ ਕਮਾਇਆ ਜਾਂਦਾ? ਜਾਂ ਤੇ ਤਨ ਠੀਕ ਹੋਣਾ ਚਾਹੀਦਾ, ਪਰ ਤਨ ਠੀਕ ਹੈ ਮਨ ਠੀਕ ਨਹੀਂ। ਪਾਗਲ ਬੰਦਾ ਕਦੀ ਪੈਸੇ ਕਮਾ ਸਕਦਾ? ਨਹੀਂ। ਮਰ ਕੇ ਤੇਰਾ ਤਨ ਤੇ ਠੀਕ ਹੈ ਮਨ ਠੀਕ ਨਹੀਂ। ਇਸ ਕਰਕੇ ਰੱਬ ਦਾ ਸ਼ੁਕਰ ਕਰ, ਰੱਬਾ ਤਨ ਵੀ ਠੀਕ ਹੈ ਤੇ ਮਨ ਵੀ ਠੀਕ ਹੈ, ਇਹ ਤੇਰੀ ਉਹ ਕਿਰਪਾ ਹੈ ਮੇਰੀ ਨਹੀਂ। ਮਹਾਰਾਜ ਕਹਿੰਦੇ ਰੱਬ ਨੂੰ ਇਹ ਕਹਿ ਦੇ, ਮਹਾਰਾਜ ਤਨ ਵੀ ਮੇਰਾ ਨਹੀਂ ਮਨ ਵੀ ਮੇਰਾ ਨਹੀਂ, ਫਿਰ ਇਹਨਾਂ ਦੋਵਾਂ ਦੇ ਸੰਯੋਗ ਨਾਲ ਕਮਾਇਆ ਧਨ ਕਿਵੇਂ ਮੇਰਾ ਹੋ ਗਿਆ? ਜਦੋਂ ਤਨ ਅਸੀਂ ਕਹਿ ਦਿੱਤਾ ਤਨ ਮੇਰਾ ਨਹੀਂ, ਧਨ ਮੇਰਾ ਨਹੀਂ, ਫਿਰ ਧਨ ਵੀ ਮੇਰਾ ਨਹੀਂ, ਇਹ ਧਨ ਦੀ ਇਹ ਹਉਮੈ ਹੈ। ਮਨ ਕੇ ਜਿਸ ਕਾ ਤਨ ਮਨ, ਆਪਾਂ ਇਹ ਥੋੜੀ ਨਾ ਰੱਬ ਨੂੰ ਉੱਥੇ ਆਪਾਂ ਆਪਣੀ ਮਰਜ਼ੀ ਨਾਲ ਆਏ ਇਸ ਸ਼ਹਿਰ, ਨਹੀਂ ਇਹ ਰੱਬ ਦੀ ਮਰਜ਼ੀ ਹੈ। ਜਾਂ ਤੇ ਸੰਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ ਆਪਣੇ ਭਾਣੇ ਚ ਨਹੀਂ, ਰੱਬ ਦਾ ਭਾਣਾ ਹੋਇਆ ਤਾਂ ਤੂੰ ਜੰਮਿਆ। ਜਾ ਤੇ ਸੰਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਰੱਬ ਨਾਲੋਂ ਟੁੱਟ ਗਈ, ਲੱਗੀ ਤ੍ਰਿਸ਼ਨਾ, ਤ੍ਰਿਸ਼ਨਾ ਲੱਗੀ ਫਿਰ ਤ੍ਰਿਸ਼ਨਾ ਇੱਕੋ ਗੱਲ ਕਹਿੰਦੀ ਹੈ ਮੈਂ ਕਮਾ ਰਿਹਾ। ਕਮਾਇਆ ਹੋਏ ਧਨ ਨੂੰ ਬੰਦਾ ਦਾਅਵੇ ਕਰਦਾ। ਆਮ ਨਾ ਵੱਡੇ ਬਜ਼ੁਰਗ ਜਦੋਂ ਹੋ ਜਾਂਦਾ ਹੈ, ਉਹਦਾ ਬਜ਼ੁਰਗ ਪਤਾ ਹੀ ਕਹਿੰਦਾ ਹੈ ਉਹ 60 ਸਾਲ ਦਾ ਹੋ ਗਿਆ, ਆ ਇੰਨਾ ਕੁਛ ਤੁਹਾਨੂੰ ਕਮਾ ਕੇ ਦਿੱਤਾ ਹੈ। ਬਜ਼ੁਰਗ ਨੂੰ ਕਹਿਣਾ ਚਾਹੀਦਾ ਬਾਪੂ ਤੂੰ ਕੁਛ ਨਹੀਂ ਕਮਾ ਕੇ ਦਿੱਤਾ, ਤੇਰਾ ਤੇ ਤਨ ਹੀ ਹੈ ਨਹੀਂ, ਤੇਰਾ ਮਨ ਹੈ ਨਹੀਂ, ਤੈਨੂੰ ਰੱਬ ਨੇ ਦਿੱਤਾ, ਤੂੰ ਸਾਨੂੰ ਕੀ ਦੇ ਸਕਦਾ ਹੈ? ਬੰਦਾ ਬੰਦੇ ਨੂੰ ਦਾਨ ਨਹੀਂ ਕਰ ਸਕਦਾ, ਦੱਦਾ ਦਾਤਾ ਏਕ ਹੈ, ਦਾਨ ਤੇ ਰੱਬ ਹੀ ਦੇ ਸਕਦਾ, ਬਾਕੀ ਤੇ ਭਿਖਾਰੀ ਨੇ ਦੁਨੀਆਂ। ਗੁਰੂ ਤੇਗ ਬਹਾਦਰ ਜੀ ਕਹਿੰਦੇ ਭਿਖਾਰੀਆਂ ਦੀ ਹੈ,
ਭਿਖਾਰੀ ਕਦੋਂ ਦੇ ਦਾਨ ਕਰ ਸਕਦੇ ਨੇ। ਜਗਤ ਭਿਖਾਰੀ ਫਿਰਤ ਹੈ, ਤੂੰ ਤੇ ਜੰਮਿਆ ਭਿਖਾਰੀ ਹੈ, ਤੂੰ ਦਾਨ ਕਿੱਥੋਂ ਦੇ ਦੇਵੇਂਗਾ। ਦੱਦਾ ਦਾਤਾ ਇੱਕ ਹੈ, ਦੁਨੀਆਂ ਤੇ ਦਾਤਾ ਇੱਕ ਹੈ, ਦਾਤਾ ਦੇਣ ਵਾਲਾ ਇੱਕ ਹੈ, ਬੰਦਾ ਦਾਤ ਨਹੀਂ ਦੇ ਸਕਦਾ। ਹੁਣ ਮੇਰੇ ਗੁਰੂ ਜੀ ਇੱਥੇ ਕਹਿਣ ਲੱਗੇ, ਅਸਲ ਦੇ ਵਿੱਚ ਮਨੁੱਖਾ ਇਹ ਗੱਲ ਨੂੰ ਤੂੰ ਦ੍ਰਿੜ ਕਰ ਲੈ ਆਪਣੀ ਜ਼ਿੰਦਗੀ ਦੇ ਵਿੱਚ, ਜਦੋਂ ਤੇਈ ਤੇਰੇ ਅੰਦਰ ਹਉਮੈ ਹੈ ਉਦੋਂ ਤੇਈ ਗੁਰੂ ਦੀ ਕਿਰਪਾ ਤੇਰੇ ਤੇ ਨਹੀਂ ਹੋ ਸਕਦੀ। ਗੁਰੂ ਨਾ ਕਿਰਪਾ ਕਰੇਗਾ ਨਾ ਤੇਰੇ ਤੇ ਹੋਣੀ ਹੈ। ਕਿਰਪਾ ਉਦਣ ਹੋਣੀ ਹੈ ਜਿੱਦਣ ਕਹੇਗਾ ਗੁਰ ਸਤਿਗੁਰ ਆਇਓ ਸ਼ਰਨ ਤੁਹਾਰੀ, ਮੈਂ ਤੇਰੀ ਸ਼ਰਨ ਵਿੱਚ ਹਾਂ, ਮੇਰਾ ਮਨ ਨਹੀਂ, ਮੇਰਾ ਧਨ ਨਹੀਂ। ਪਰ ਗੁਰੂ ਜੀ ਅਸਲ ਦੇ ਵਿੱਚ ਕਹਿੰਦੇ ਨੇ, ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਕਿਸੇ ਚੀਜ਼ 'ਚ ਤੁਰਿਆ ਫਿਰਦਾ ਵੀ ਮੈਂ ਸਭ ਕੁਛ ਕਰ ਰਿਹਾ। ਪਰ ਮਹਾਰਾਜ ਕਹਿੰਦੇ ਹਉ ਮੈਂ ਰੋਗ ਮਾਨੁਖ ਕੋ ਦੀਨਾ, ਰੱਬ ਨੇ ਕਈ ਰੋਗ ਬਣਾਏ ਨੇ, ਪਰ ਸਭ ਤੋਂ ਦੂਜੇ ਪੰਛੀ ਨੇ ਨਾ ਉਹਨਾਂ ਨੂੰ ਵੀ ਰੋਗ ਲਾਏ ਨੇ, ਪਰ ਮਨੁੱਖ ਨੂੰ ਸਭ ਤੋਂ ਵੱਡਾ ਰੋਗ ਲਾਇਆ ਹਉਮੈ ਦਾ। ਹਉ ਮੈਂ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਕੁੰਚਰ ਬਸ ਕੀਨਾ, ਕਾਮ ਦਾ ਰੋਗ ਲੱਗਿਆ ਹਾਥੀ ਨੂੰ, ਹਾਥੀ ਨੂੰ ਰੱਬ ਨੇ ਬਸ ਵਿੱਚ ਕੀਤਾ। ਦ੍ਰਿਸ਼ਟ ਰੋਗ ਪਚ ਮੂਏ, ਦ੍ਰਿਸ਼ਟ ਰੋਗ ਪਚ ਮੂਏ ਪਤੰਗਾ, ਪਤੰਗੇ ਨੂੰ ਰੋਗ ਹੈ ਵੀ ਜਦੋਂ ਲੈਟ ਲੱਗੇਗੀ ਪਤੰਗਾ ਮਰ ਜਾਂਦਾ ਹੈ। ਮਾਰਗ ਨੇ ਨਾਦ ਰੋਗ ਖਪ ਮੂਏ ਕਰੰਗਾ, ਹੀਰਨ ਦੇ ਕੇ ਘੰਟੀ ਵਜਾਓ ਹੀਰਨ ਬਸ ਵਿੱਚ ਆ ਜਾਂਦਾ ਹੈ। ਮਾਰਗ ਨੇ ਬੰਦਾ ਵੀ ਬਸ 'ਚ ਆਇਆ ਹੈ, ਬੰਦੇ ਨੇ ਜਾਲ ਵੀ ਜਾਣਿਆ ਹਉਮੈ ਦੇ ਰੋਗ ਵਿੱਚ ਫਸਿਆ ਪਿਆ। ਤੇ ਹਉਮੈ ਐਸਾ ਕਹਿੰਦੇ ਹਉਮੈ ਰੋਜ਼ ਕਰਦਾ ਬੰਦਾ ਨਿਤ ਪ੍ਰਤ, ਜਦੋਂ ਕੁਛ ਕਮਾਉਂਦਾ ਉਦੋਂ ਹੀ ਕਹਿੰਦਾ ਮੈਂ ਕਮਾਇਆ। ਬਸ ਇਸੇ ਕਰਕੇ ਇਹਦਾ ਰੱਬ ਨਾਲ ਵੈਰ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਪ੍ਰਹਿਲਾਦ ਦਾ ਪਿਓ ਹਰਨਾਕਸ਼ ਕਹਿਣ ਲੱਗਿਆ, ਪ੍ਰਹਿਲਾਦ ਦੁਨੀਆਂ ਤੇ ਜੋ ਕੁਛ ਹੋ ਰਿਹਾ ਮੈਂ ਕਰ ਰਿਹਾ। ਪ੍ਰਹਿਲਾਦ ਕਹਿੰਦਾ ਪਿਤਾ ਜੀ ਤੇਰੇ ਵੱਸ ਵਿੱਚ ਕੁਛ ਨਹੀਂ, ਜੋ ਕਰਦਾ ਰੱਬ ਕਰਦਾ। ਕਹਿੰਦੇ ਮੈਂ ਕਰਦਾ। ਵੇਖੋ ਇਹ ਹਰਨਾਕਸ਼ ਹੈ, ਹਰਨਾਕਸ਼ ਇੱਕ ਬਿਰਤੀ ਹੈ, ਜਿਹੜਾ ਮਨੁੱਖ ਆਪਣੇ ਬੱਚੇ ਨੂੰ ਕਹਿ ਦੇਵੇ ਮੈਂ ਕਰ ਰਿਹਾ, ਬਸ ਸਮਝ ਲੈਣਾ ਚਾਹੀਦਾ ਹਰਨਾਕਸ਼ ਬਿਰਤੀ ਉਹਦੇ ਅੰਦਰ ਹੈ। ਪ੍ਰਹਿਲਾਦ ਕਹਿਣ ਲੱਗਿਆ ਤੂੰ ਕੁਛ ਨਹੀਂ ਕਰ ਸਕਦਾ। ਰਜਨੀ ਦਾ ਪਿਤਾ ਕਹਿੰਦਾ ਰਜਨੀ ਨੂੰ, ਬੇਟਾ ਰੋਟੀ ਕਿਹਦੇ ਘਰੋਂ ਖਾਂਦੇ ਹੋ? ਪਰ ਰਜਨੀ ਦਾ ਪਿਓ ਕਹਿਣ ਲੱਗਿਆ ਕਿਹਨੇ ਦਿੱਤੀ ਇਹ ਰੋਟੀ? ਸਾਰੀਆਂ ਭੈਣਾਂ ਨੇ ਕਿਹਾ ਪਿਤਾ ਜੀ ਰੋਟੀ ਤੁਸੀਂ ਖਵਾ ਰਹੇ ਹੋ। ਰਜਨੀ ਥੋੜਾ ਜਿਹਾ ਜਾਣਦੀ ਸੀ, ਰਜਨੀ ਕਹਿਣ ਲੱਗੀ ਹੇ ਪਿਤਾ ਜੀ ਰੋਟੀ ਤੁਸੀਂ ਨਹੀਂ ਖਵਾ ਰਹੇ, ਰੋਟੀ ਰੱਬ ਦਿੰਦਾ ਤੇ ਮੈਂ ਖਾਂਦੀ ਹਾਂ। ਕਹਿੰਦਾ ਮੈਂ ਵੇਖਾਂਗਾ ਕਿਵੇਂ ਤੈਨੂੰ ਰੱਬ ਰੋਟੀ ਦੇਗਾ। ਕੋੜੀ ਨਾਲ ਵਿਆਹਿਆ, ਕੋੜੀ ਠੀਕ ਹੋਇਆ, ਉਹ ਰਜਨੀ ਨੇ ਰੋਟੀ ਖਾਧੀ। ਹਰਨਾਕਸ਼ ਨੂੰ ਫਿਰ ਰੱਬ ਨੇ ਵਧਾਰਿਆ। ਮਹਾਰਾਜ ਕਹਿੰਦੇ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਹਰ ਯੁਗ ਯੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ। ਰੱਬ ਦਾ ਇਹ ਕੰਮ ਹੈ, ਹੰਕਾਰੀ ਰੱਬ ਨੂੰ ਚੰਗੇ ਨਹੀਂ ਲੱਗਦੇ। ਮੈਂ ਇੱਥੇ ਬੇਨਤੀ ਕਰਦੇ ਹਾਂ, ਰੱਬ ਕਾਮੀਆਂ ਨੂੰ ਬਖਸ਼ ਦਿੰਦਾ ਹੈ, ਰੱਬ ਕ੍ਰੋਧੀਆਂ ਨੂੰ ਬਖਸ਼ ਦਿੰਦਾ ਹੈ। ਗਣਕਾ ਕਾਮਣ ਸੀ ਰੱਬ ਨੇ ਬਖਸ਼ਿਆ, ਅਜਾ ਮਲਕਾਮ ਚ ਗ੍ਰਸਿਆ ਸੀ ਰੱਬ ਨੇ ਬਖਸ਼ਿਆ, ਕ੍ਰੋਧੀਆਂ ਨੂੰ ਬਖਸ਼ਿਆ। ਲੋਭੀ ਠੱਗ ਸੱਜਣ ਸੀ ਪਰਮਾਤਮਾ ਨੇ ਉਹਨੂੰ ਬਖਸ਼ਿਆ। ਪਰ ਯਾਦ ਰੱਖਣਾ ਹੰਕਾਰੀਆਂ ਨੂੰ ਰੱਬ ਨਹੀਂ ਬਖਸ਼ਦਾ, ਹੰਕਾਰੀਆਂ ਨੂੰ ਰੱਬ ਮਾਰਦਾ। ਹੰਕਾਰ ਜਦੋਂ ਸੀਮਾ ਤੋਂ ਵੱਧ ਜਾਂਦਾ ਹੈ ਰੱਬ ਦੀ ਨਿਗਾਹ 'ਚ ਬੰਦਾ ਚੜ ਜਾਂਦਾ ਹੈ। ਇਸ ਕਰਕੇ ਕਿਹਾ ਜਾਂਦਾ ਜੋ ਜੋ ਹੰਕਾਰ ਵੱਧਦਾ ਹੈ ਇਹ ਸਮਝ ਲਓ ਰੱਬ ਇਹਨੂੰ ਮਾਰਨ ਦੇ ਉਪਰਾਲੇ ਕਰ ਰਿਹਾ, ਇਹ ਆਪਣੇ ਮਰਨ ਵਾਸਤੇ ਖੂਹ ਖੋਦ ਰਿਹਾ। ਜਦੋਂ ਬੰਦਾ ਹੰਕਾਰ ਦੇ ਬੋਲ ਬੋਲਣੇ ਸ਼ੁਰੂ ਕਰ ਦੇਵੇ, ਜਦੋਂ ਕੋਲ ਆਇਆ ਹੋਇਆ ਪੈਸਾ, ਜੇਬ 'ਚ ਪਿਆ ਹੋਇਆ ਪੈਸਾ, ਮਨੁੱਖ ਨੂੰ ਇਹ ਕਹਾਉਣ ਲੱਗ ਜਾਏ ਵੀ ਇਹ ਤੇਰੇ ਤੋਂ ਛੋਟਾ ਹੈ, ਬਸ ਇਹ ਸਮਝ ਲੈਣਾ ਚਾਹੀਦਾ ਜਾਂ ਤੇ ਰੱਬ ਨੇ ਇਸ ਤੋਂ ਪੈਸਾ ਖੋਣਾ ਹੈ ਤੇ ਜਾਂ ਇਹਨੂੰ ਮਾਰਨਾ, ਦੋ ਰੱਬ ਕੰਮ ਇਹਦੇ ਨਾਲ ਕਰੇਗਾ। ਜਦੋਂ ਬੰਦੇ ਦੀ ਕੀਤੀ ਹੋਈ ਸੇਵਾ ਹੰਕਾਰ ਬਣ ਜਾਏ ਫਿਰ ਦੋ ਹੀ ਕੰਮ ਹੋ ਸਕਦੇ ਨੇ, ਜਾਂ ਨੇ ਰੱਬ ਦੇ ਤੋਂ ਸੇਵਾ ਖੋਣੀ ਹੈ ਜਾਂ ਰੱਬ ਨੇ ਰਿਜ਼ਲਟ ਦੇਣਾ, ਦੋ ਕੰਮ ਕਰਨੇ। ਜਦੋਂ ਗੁਰਦੁਆਰੇ ਕੀਤਾ ਹੋਇਆ ਦਾਨ ਬੰਦਾ ਇਹ ਕਹਿ ਦੇਵੇ ਮੈਂ ਗੁਰਦੁਆਰੇ ਇਹ ਦਿੱਤਾ ਹੈ, ਮੰਦਰ 'ਚ ਕਹਿ ਦੇਵੇ ਮੈਂ ਇਹ ਦਾਨ ਦਿੱਤਾ ਹੈ, ਬਸ ਦੋ ਹੀ ਕੰਮ ਰੱਬ ਕਰੇਗਾ, ਜਾਂ ਤੇ ਇੱਥੋਂ ਦਾਨ ਖੋਏਗਾ ਤੇ ਜਾਂ ਇਹਨੂੰ ਚੱਲਦਾ ਕਰੇਗਾ, ਇੱਥੋਂ ਦੋ ਹੀ ਕੰਮ ਕਰ ਪੈਣਾ।
ਹੰਕਾਰੀਆ ਹਰਨਾਕਸ਼ ਨੂੰ ਮਾਣ ਆਇਆ। ਕਹਿੰਦੇ ਪ੍ਰਹਲਾਦ ਨੇ ਕਿਹਾ ਪਿਤਾ ਜੀ ਰੱਬ ਸਾਰਾ ਕੁਛ ਕਰ ਸਕਦਾ, ਕਹਿੰਦੇ ਮੇਰੇ ਕੋਲ ਵਾਰ ਹੈ, ਮੈਂ ਮਰਾਂਗਾ ਕਦੀ ਨਹੀਂ, ਰੱਬ ਨੂੰ ਧੋਖੇ ਵਿੱਚ ਦੇ ਰਿਹਾ ਸੀ ਨਾ, ਮੈਨੂੰ ਪਤਾ ਹੈ ਮੈਂ ਸੂਰਜ 'ਚ ਨਹੀਂ ਮਰਨਾ, ਜਦੋਂ ਚੰਦਰਮਾ ਹੋਏਗਾ ਉਦੋਂ ਨਹੀਂ ਮਰਨਾ, ਬੰਦਾ ਨਹੀਂ ਮਾਰ ਸਕਦਾ, ਮੈਨੂੰ ਕੋਈ ਸ਼ਸਤਰ ਨਹੀਂ ਕਰ ਸਕਦਾ। ਕਹਿੰਦੇ ਰੱਬ ਕੋਲ ਬੜੇ ਵਸੀਲੇ ਹੈ, ਸਾਹਸ ਸਿਆਣਪ ਲੱਖ ਹੋਏ ਇੱਕ ਨਾ ਚੱਲੇ ਨਾਲ, ਪੜ੍ਹਿਆ ਲਿਖਿਆ ਹੋ ਜਾ ਕੋਈ ਗੱਲ ਨਹੀਂ, ਪੜ੍ਹਾਈ ਲਿਖਾਈ ਨਾਲ ਦੁਨੀਆ ਠੱਗੀ ਜਾਂਦੀ ਹੈ ਸੱਜਣੋ, ਰੱਬ ਨਹੀਂ। ਪੜ੍ਹਾਈਆਂ ਲਿਖਾਈਆਂ ਵਾਲੇ ਭਰਾ ਭਰਾ ਨੂੰ ਠੱਗ ਸਕਦਾ, ਵਕੀਲ ਵਕੀਲ ਨੂੰ ਠੱਗ ਸਕਦਾ, ਪੜ੍ਹਾਈ ਲਿਖਾਈ ਵਾਲੇ ਪੂਰੇ ਦੇਸ਼ ਨੂੰ ਲੁੱਟ ਸਕਦੇ ਨੇ, ਰੱਬ ਨੂੰ ਨਹੀਂ। ਨਾ ਉਹ ਮਰ ਹੈ ਨਾ ਠੱਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ, ਜਿੰਨਾ ਅੰਦਰ ਰੱਬ ਵੱਸਦਾ ਉਹਨਾਂ ਨੂੰ ਨਹੀਂ ਠੱਗ ਸਕਦਾ। ਹੁਣ ਕਹਿੰਦੇ ਥੰਮ ਨਾਲ ਬੰਨਿਆ ਪ੍ਰਹਲਾਦ ਨੂੰ, ਰੱਬ ਬਾਹਰ ਨਿਕਲਿਆ ਥੰਮ ਦੇ ਵਿੱਚੋਂ ਦੀ, ਨਾ ਸਰੀਰ ਬੰਦੇ ਵਾਲਾ ਸੀ ਤੇ ਨਾ ਪਸ਼ੂ ਵਾਲਾ, ਅੱਧਾ ਅੱਧਾ ਕਰ ਲਿਆ, ਪਰ ਰੱਬ ਵੀ ਅੱਗੋਂ ਚਲਾਕ ਹੈ ਨਾ, ਬੰਦੇ ਨੂੰ ਚਲਾਕੀ ਕਿਹਨੇ ਦਿੱਤੀ ਹੈ? ਰੱਬ ਨੇ, ਫਿਰ ਇਹਦਾ ਮਤਲਬ ਜਿਹਨੇ ਚਲਾਕੀ ਦਿੱਤੀ ਉਹ ਤਾਂ ਉਹਦੇ ਨਾਲ ਡਬਲ ਚਲਾਕ ਹੋਏਗਾ ਨਾ। ਆਮ ਇੱਕ ਕਹਾਵਤ ਹੈ, ਕਹਿੰਦੇ ਸਾਰਾ ਕੁਛ ਬਿੱਲੀ ਨੇ ਸ਼ੇਰ ਨੂੰ ਸਿਖਾਇਆ, ਕਹਿੰਦੇ ਬਸ ਰੁਕਦੇ ਚੜ੍ਹਨਾ ਨਹੀਂ ਸਿਖਾਇਆ। ਰੱਬ ਸਾਰਾ ਕੁਛ ਦੇ ਦਿੰਦਾ, ਕੁਛ ਚੀਜ਼ਾਂ ਆਪਣੇ ਹੱਥ 'ਚ ਵੀ ਰੱਖਦਾ ਵੀ ਕਦੇ ਜਮਾਂ ਹੀ ਮੇਰੇ ਤੋਂ ਬਾਹਰ ਹੋ ਜਾਏ। ਚਲਾਕੀ ਦੇ ਦਿੱਤੀ ਪਰ ਇੰਨੀ ਨਹੀਂ, ਬਾਹਰ ਨਿਕਲਿਆ ਰੱਬ। ਕਹਿੰਦੇ ਪਰਮਾਤਮਾ ਕਹਿਣ ਲੱਗਿਆ ਹਰਨਾਕਸ਼ ਤੂੰ ਬਾਹਰ ਆ ਗਿਆ, ਮੈਨੂੰ ਮਾਰਨਾ ਹੈ? ਕਹਿੰਦੇ ਮੈਂ ਤੇਰੇ ਵਚਨ ਪਗਾ ਰਿਹਾ, ਮੈਂ ਬੰਦਾ ਨਹੀਂ ਤੇ ਨਾ ਮੈਂ ਜਾਨਵਰ ਹਾਂ, ਨਾ ਮੇਰੇ ਕੋਲ ਸ਼ਸਤਰ ਹੈ, ਕੱਟੇਗਾ ਕਿਵੇਂ? ਕਹਿੰਦੇ ਨਖੀ ਨੋਹਾਂ ਨਾਲ ਪਾੜ ਦਿੱਤਾ ਚੁੱਕੇ ਹਰਨਾਕਸ਼ ਨੇ। ਰੱਬ ਇਹ ਕੰਮ ਕਰਦਾ, ਸਾਰਾ ਕੁਛ ਬੰਦਾ ਸੰਪੰਨ ਹੋਏ ਜੇ, ਕਈ ਵਾਰੀ ਮਨੁੱਖ ਕਹਿ ਦਿੰਦਾ ਮੈਂ ਕੀ ਕਰਨਾ ਸੰਗਤ 'ਚ ਜਾ ਕੇ। ਅਸਲ ਦੇ ਵਿੱਚ ਨਾ ਜਦੋਂ ਮਨੁੱਖ ਆਉਂਦਾ ਤਾਂ ਉਹਦੀ ਇੱਛਾ ਹੋਏ, ਜਦੋਂ ਪੈਸਾ ਆ ਜਾਂਦਾ, ਸਾਰਾ ਕੁਛ ਆ ਜਾਂਦਾ, ਘਰ ਦੇ ਵਿੱਚ ਸੁੱਖ ਸੁਵਿਧਾਵਾਂ ਹੋਣ, ਮੈਂ ਇਹਨੂੰ ਮਾਫ਼ ਕਰ ਦੇਣਾ, ਮੈਨੂੰ ਮਨੁੱਖ ਗੁਰਦੁਆਰੇ ਆਉਣੇ ਛੱਡ ਦਿੰਦਾ। ਜਦੋਂ ਗੱਡੀਆਂ ਮਿਲ ਜਾਣ, ਘਰ ਮਿਲ ਜਾਣ ਵੱਡੇ ਨਾਲ, ਤੇ ਨਿਤਨੇਮ ਰਹਿੰਦਾ। ਤਾਂ ਹੀ ਗੁਰੂ ਜੀ ਨੇ ਕਿਹਾ ਦੁੱਖ ਦਾਰੂ ਸੁੱਖ ਰੋਗ ਪਿਆ। ਸੁੱਖ ਵਿੱਚ ਰੱਬ ਨਹੀਂ ਯਾਦ ਹੁੰਦਾ, ਰੱਬ ਤੇ ਯਾਦ ਹੀ ਉਦੋਂ ਹੁੰਦਾ ਜਦੋਂ ਗਲੇ ਤੇ ਤਲਵਾਰ ਆ ਜਾਂਦੀ ਹੈ। ਮੇਰੇ ਗੁਰੂ ਜੀ ਕਹਿੰਦੇ, ਅੱਜ ਮੈਂ ਇਸੇ ਸ਼ਬਦ ਦੀ ਵਿਆਖਿਆ ਕਰ ਰਿਹਾ, ਗੁਰ ਪ੍ਰਸਾਦੀ ਹਉਮੈ ਦੂਰ ਕਰ, ਹਉਮੈ ਦੂਰ ਹੁੰਦੀ ਹੈ ਤੇ ਗੁਰੂ ਦਾ ਪ੍ਰਸਾਦ ਮਿਲ ਜਾਂਦਾ ਹੈ। ਜੇ ਹਉਮੈ ਦੂਰ ਤਾਂ ਹੋਣੀ ਹੈ ਜਦੋਂ ਗੁਰੂ ਦਾ ਪ੍ਰਸਾਦ ਮਿਲੇਗਾ। ਸੋ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਕੱਲ੍ਹ ਦੀ ਜਿਹੜੀ ਅਗਲੀ ਵਿਆਖਿਆ ਹੈ ਇਸੇ ਸ਼ਬਦ ਦੇ ਵਿੱਚ, ਉਹਦੇ ਵਿੱਚ ਮਹਾਰਾਜ ਫਿਰ ਕੱਲ੍ਹ ਨੂੰ ਦੱਸਣਗੇ ਵੀ ਇਹ ਮਨ ਧਾਵਤ ਤਾਰ ਹੈ, ਇਹ ਮਨ ਜਿਹੜਾ ਭੱਜਦਾ ਇਹ ਰੁਕੇਗਾ ਕਿ ਨਹੀਂ, ਇਹ ਕੱਲ੍ਹ ਨੂੰ ਇਹਦਾ ਇਲਾਜ ਦੱਸਣਗੇ ਗੁਰੂ ਜੀ। ਕੱਲ੍ਹ ਦੀ ਸੰਗਤ ਦੇ ਵਿੱਚ ਆਪਾਂ ਐਵੇਂ ਹੀ ਗੁਰੂ ਦੇ ਪਿਆਰੇ ਬਣ ਕੇ, ਐਵੇਂ ਹੀ ਆਪਾਂ ਗੁਰੂ ਜੀ ਦੀ ਵਿਚਾਰ ਅਗਲੀ ਸ਼ੁਰੂ ਕਰਾਂਗੇ। ਸੋ ਗੁਰੂ ਜੀ ਸਾਡੇ 'ਤੇ ਕਿਰਪਾ ਕਰਨ। ਮੇਰੇ ਮਹਾਰਾਜ ਕਹਿੰਦੇ ਨੇ ਵੀ ਇਸ ਕਰਕੇ, ਹੇ ਮੇਰੇ ਭੈਣੋ ਭਰਾਵੋ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਆਇਆ ਕਰੋ ਇਹ ਦਰਬਾਰ ਦੇ ਵਿੱਚ ਆਇਆ ਕਰੋ। ਇਹ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਹੈ, ਇਹਦੇ ਵਿੱਚ ਆ ਕੇ ਭਾਵੇਂ ਕੁਝ ਅਸੀਂ ਸਿੱਖੀਏ ਨਾ ਸਿੱਖੀਏ, ਪਰ ਇਹਦੇ ਵਿੱਚ ਬੈਠਣਾ ਹੀ ਲੇਖੇ ਚਾਹੀਦਾ। ਇਹ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸੱਜਦਾ ਹੈ, ਇਹ ਕਿਸੇ ਸ਼ਹਿਰ ਦਾ ਕਿਸੇ ਕਮੇਟੀ ਦਾ ਦਰਬਾਰ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਬਾਰ ਹੈ। ਸੋ ਇਹਦੇ ਵਿੱਚ ਆ ਕੇ ਬੈਠਣਾ ਚਾਹੀਦਾ। ਇੰਨੀਆਂ ਬੇਨਤੀਆਂ ਪ੍ਰਵਾਨ, ਹੋਈ ਭੁੱਲ ਚੁੱਕ ਦੇ ਲਈ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।